खोलो ना बहू जी, किधर डब्बा आया जी? कितनी रोटियां खासो? आज तो 8 खानी आ गई है। 8 खाटियां। अस्सलाम वालेकुम जी, उम्मीद करता जी सारे क्रिया ਨਾਲ ਹੋਵੇਗੇ ਵਧੀਆ ਜੀ। ਵੇਖ ਸਕਦੇ ਪਿੰਕ ਕੰਬਲ ਕਰਕੇ ਬੈਠਾ ਤੁਹਾਡਾ ਦੇਸੀ ਭਰਾ ਇੱਥੇ ਜੇ ਟੀਵੀ ਵੇਖ ਰਿਹਾ ਸੀ, ਕੰਮ ਤੋਂ ਆਇਆ, ਠੰਡ ਲੱਗੀ ਸੀ ਤੇ ਮੌਸਮ ਤੁਹਾਨੂੰ ਪਤਾ ਫਿਰ ਕੰਮ ਖਰਾਬ ਹੀ ਹੋ ਗਿਆ ਤੇ ਬਾਹਰ ਠੰਡੀ ਠੰਡੀ ਚੱਲ ਰਹੀ ਸੀ ਤੇ ਬੱਦਲ ਵੀ ਲੈ ਰਿਹਾ ਸੀ। ਮੈਂ ਬਹੁਤ ਨੂੰ ਕਿਹਾ ਦਿਲ ਕਰਦਾ ਆਲੂ ਅੰਡੇ ਖਾਈਏ, ਮੈਂ ਜ਼ਰਾ ਉਹ ਬਣਾ ਹੋਰ ਖਾ ਖਾ ਕੇ ਥੱਕ ਗਿਆ, ਫਿਰ ਮੈਂ ਕੋਈ ਪਿੰਡ ਵਾਲੀ ਯਾਦ ਹੀ ਤਾਜ਼ਾ ਕਰ ਲਈ। ਚੱਲ ਕਿਹੜੇ ਤਰੀਕੇ ਨਾਲ ਬਹੁਤ ਜੀ ਅੰਡੇ ਘੋਲਣ ਲੱਗੇ ਹੋ? ਅੰਡੇ ਨਹੀਂ ਆਲੂ। ਅੰਡੇ ਤਾਂ ਪਾਣੇ ਨਹੀਂ ਐਂਡ ਦੇ, ਵਾਹ ਵਾਹ ਅੰਡੇ ਪਾਇਆ ਜੇ, ਦੋ ਬੰਦਿਆਂ ਖਾਣਾ ਇਤਨੀ ਵੱਡੀ ਆਂਡੀ। ਕੱਲ ਪਰਾਂਠੇ ਨਾਲ ਵੀ ਚਲਸੀ ਨਹੀਂ? ਕੱਲ ਪਰਾਂਠੇ ਨਾਲ ਵੀ ਚਲਸੀ, ਇਹ ਵੀ ਗੱਲ ਸਹੀ ਹੈ। ਵੈਸੇ ਕੱਲ ਮੈਨੂੰ ਛੁੱਟੀ ਹੈ ਨਾ, ਪਰਾਂਠਾ ਚੱਲ ਜਾਂਦੇ। ਅੱਛਾ ਅੱਛਾ, ਇਹ ਵੀ ਗੱਲ ਠੀਕ ਹੈ। ਚਲੋ ਇਸੇ ਬਹਾਨੇ ਮੈਨੂੰ ਵੀ ਖਾਣ ਨੂੰ ਮਿਲ ਜਾਏਗਾ। ਬੌਸ ਨੂੰ ਪੇੜ ਨੂੰ ਵੱਟ ਪੈਂਦਾ ਜੀ ਪੱਕੀ ਚਾਹ ਪੀਣ ਨਾਲ, ਤੁਹਾਨੂੰ ਵੀ ਪੈਂਦਾ ਵੱਟ? ਨਵੀਂ ਗੱਲ ਹੀ ਸੁਣੀ ਹੈ, ਪੱਕੀ ਚਾਹ ਨਾਲ ਪੇੜ ਚ ਵੱਟ ਪੈਂਦਾ। ਆਲੂ ਅੰਡੇ ਹੋਣੇ ਚਾਹੀਦੇ ਨੇ ਬਹੁ ਜੀ? ਨਹੀਂ ਨਹੀਂ ਪਤਾ, ਉਹ ਜਿਹੜੇ ਪਾਕਿਸਤਾਨ ਖਾਂਦੇ ਸੀ ਨਾ ਪਿੰਡਾਂ ਥਾਵਾਂ ਵਾਲੇ, ਉਹ ਜਿਹੜੇ ਪਾਕਿਸਤਾਨੀ ਬਣਾਓ, ਉਹ ਜੇ ਸਵਾਦ ਆਉਣਾ ਚਾਹੀਦਾ। ਅੱਜ ਅੱਜ ਦਿਲ ਬੜਾ ਕਰ ਰਿਹਾ ਸੀ ਬਾਈ ਨਾ ਆਲੂ ਅੰਡੇ ਖਾਈਏ। ਚੌਧਰੀ ਸਾਹਿਬ। ਹਾਂਜੀ ਹਾਂਜੀ, ਕਿੱਧਰ ਹੈ? ਆਪਣੇ ਆਪ ਤਾਂ ਨੀ ਪੱਕੇਗੀ ਉਹ? ਟਰਾਈ ਤਾਂ ਕਰੋ ਨਾ, ਦਿਲ ਕਰਦਾ। ਸੌਖੀ ਤਾਂ ਨੀ ਬਣਦੀ, ਮੈਨੂੰ ਆਖਸੋ ਸਾਡੇ ਘਰ ਨੀ ਬਣਾਏ ਜੀ, ਪ੍ਰੀ ਪੈਕਟ ਵਾਲੇ ਨੇ, ਪੈਕਟਾਂ ਵਾਲੇ। ਮੈਂ ਕੰਪਨੀ ਭੁੱਲ ਹੀ ਗਈ ਸੀ ਨਾ ਇਹਨਾਂ ਨੂੰ, ਰੰਗ ਖੁੱਲ ਹੀ ਪਾ ਦਿੱਤਾ। ਜ਼ਾਇਕਾ ਵਧੀਆ ਹੋਵੇ ਨਾ, ਹੋਵੇ ਸ਼ਕਲ ਤਾਂ ਵਧੀਆ, ਵੇਖ ਕੇ ਲੋਕ ਲੈਣ ਲੱਗੇ ਜੀ। ਖੋਲੋ ਮਠਿਆਈ ਦਾ ਡੱਬਾ ਆਇਆ। ਹਾਂਜੀ ਖੋਲੋ ਨਾ ਬਹੁ ਜੀ, ਕਿੱਧਰ ਡੱਬਾ ਆਇਆ ਜੀ? ਬੌਸ ਦੇ ਨੈਫਿਊ ਗ੍ਰੈਜੂਏਸ਼ਨ ਕੀ? ਬਿਲਕੁਲ ਜੀ, ਗ੍ਰੈਜੂਏਟ ਹੋਇਆ। ਬੌਸ ਕਹਿੰਦਾ ਮੈਨੂੰ ਖੋਲਣ ਦਿਓ ਡੱਬਾ, ਦਰਵਾਜ਼ਾ ਹੋਇਆ ਤੇ ਮੈਂ ਗਿਆ ਉਧਰ ਨੂੰ। ਮਾਸ਼ਾਅੱਲਾ ਜੀ, ਕਿਹੜੇ ਲੱਡੂ ਤੇ ਨਾਂ ਲਿਖਿਆ? ਤੁਹਾਡਾ ਨੈਫਿਊ ਅਸੀਂ ਕਿਹੜਾ ਆਖਦੇ ਆ ਜੀ? ਠਹਿਰ ਗਏ ਠਹਿਰ ਗਏ, ਕਿਸ ਵੇਖਿਆ ਬੌਸ ਜੀ? ਬੌਸ ਤੇ ਖਾਏਗਾ ਚਾਹ ਨਾਲ, ਸਵਾਦ ਆ ਗਿਆ ਲੱਡੂ ਜੀ। ਆਪਣਾ ਰਹਿ ਬਣਾ, ਪਤਾ ਨੀ ਕਿਹੜਾ ਮਸਾਲਾ ਘੋਲ ਰਿਹਾ। ਅਸਲ 4-in-1 ਰੈਪ? ਯਾ 4-in-1, ਨੋ ਵੀ ਸਿਨ ਐਨੀ ਚਿਕਨ। ਯੂ ਗੋ ਟੂ ਲੈਫਟ ਬਾਜ਼ ਆਫ ਆਲ ਦੀਸ ਵਨ ਇਨ ਆਲ ਸਾਮ ਔਨ ਦ ਸਾਈਡ। ਅੱਛਾ ਯਾ ਚਿਕਨ ਤਾਂ ਸਾਡੇ ਘਰ ਪੱਕਾ ਨੇ ਜੀ,
जो मर्जी पके, चिकन है जी, अंडा भी तैयार हो गया। चलन गए वो जी, काफी हो गए, नहीं तो और पा लेना। बड़ा ही एक्सीडेंट होया होना ना, क्या पता होना, पता नहीं। लास्ट यू नो दैट ब्रिज कोलैप्स्ड। I don't know what's the nanny just done a 2 second. Who was it with them? Who's driving? Mamu. Mamu's driving. Which one? Mom saw it. ਸਾਡੀ ਫੈਮਿਲੀ ਆ ਜੀ ਆ ਰਹੀ ਸੀ ਜੀ ਇੱਧਰ, ਫੋਤਕੀ ਹੋਈ ਸੀ ਉੱਥੇ ਭੁਗਤਾਨ ਵਾਸਤੇ, ਅਤੇ 6 ਘੰਟੇ ਫਸੇ ਰਹੇ ਨੇ ਮੋਟਰਵੇ 'ਤੇ। ਉੱਥੇ ਕੋਈ ਐਕਸੀਡੈਂਟ ਹੋਇਆ ਤਾਂ ਉੱਥੇ ਹੀ ਸਟੱਕ ਹੋ ਗਏ ਨੇ। ਜ਼ਹਿਰੀ ਗੱਲ ਹੈ ਲਾ ਜੀ, ਅੰਡੇ ਤਾਂ ਬਹੁਤ ਘੋਲ ਛੋਲ ਦਿੱਤੇ ਨੇ ਅੱਜ ਲੱਗਦਾ। ਨਹੀਂ ਜੀ ਬਹੁਤ ਜੀ ਵਧੀਆ ਜੀ ਬਣੇ ਨੇ, ਨਾਲੇ ਨਖਰੇ ਵੀ ਕਰਨੇ। ਨਹੀਂ ਬਾਜੀ ਨਖਰੇ ਨਹੀਂ ਕਰ ਰਹੇ, ਮੈਂ ਬੜੇ ਸੋਹਣੇ ਜਿਹੇ ਲੱਗ ਰਹੇ ਨੇ। ਐਕਸਕਿਊਜ਼ ਮਾਈ ਪਲੇਸ, ਕਿੱਧਰ ਹੈ ਜੀ ਅਜੀ ਸਾਹਿਬ? ਕੰਟਰੋਲ ਉੱਧਰ ਖਾਣਾ ਜੇ ਅੱਠਾ ਨੱਠੀ ਵੀ ਉਹ ਅਸਲ ਨਾਲ ਡਰਿੰਕ ਤੇ ਨਾਲ ਚਿਕਨ ਸ਼ੋਅ ਚਿਕਨ ਰੈਪ। ਡਿਸ਼ ਤਿਆਰ ਹੀ ਹੋ ਗਈ। ਲਾਡੀ ਲਾ ਬਹੁਤ ਜੀ, ਕਿਆ ਬਣਾਉਣ ਲੱਗੇ ਹੁਣ? ਕਿਹੜੀ ਫਿਰਨੀ? ਉਹ ਜਿਹੜੀ ਫਿਰਨੀ ਹੈ, ਜਿਹੜੀ ਫਿਰਨੀ ਹੈ ਤੁਹਾਡੀ ਸ਼ਕਲ ਵੇਖ ਕੇ। ਹਾਂਜੀ ਅੱਬੂ ਜੀ, ਕਿੰਨੀਆਂ ਰੋਟੀਆਂ ਖਾਸੋ? ਅੱਠ ਰੋਟੀਆਂ ਖਾਣੀਆਂ ਜੀ, ਭੁੱਖ ਜ਼ਿਆਦਾ ਲੱਗੀ ਹੈ ਤੇ ਪੱਕੇ ਆਲੂ ਤੇ ਅੱਛਾ ਮੌਸਮ ਸਾਫ ਆ ਅੱਜ, ਆਲੂ ਅੰਡਿਆਂ ਨਾਲ 8 ਰੋਟੀਆਂ ਫਿਰ ਚਲੋ ਜੀ ਜੋ ਵੀ ਚੀਜ਼ ਪੱਕੀ ਹੈ ਅੱਛਾ ਉਹ ਖਾਣੀ ਹੈ ਜੀ, ਅੱਜ ਤੋਂ ਬਿਹਤਰੀਨ ਦੇਸੀ ਖੁਰਾਕ ਜੀ, 8 ਰੋਟੀਆਂ ਪਕਵਾ ਭੁੱਖ ਡਾਢੀ ਲੱਗੀ ਹੈ। ਲਾ ਜੀ ਰੋਟੀਆਂ ਬਹੁਤ ਸਾਰਾ ਪਹਿਲੇ ਸਟਾਰਟ ਕੀਤੀਆਂ ਨੇ ਜੀ, ਅਸੀਂ ਹੁਣੀ ਅੰਦਰ ਵੜੇ ਹਾਂ। ਬਾ ਜੀ ਖੀਰ ਬਾਕੀ ਹੈ, ਐਂ ਖੀਰ ਪਈ ਹੈ ਜੀ, ਸ਼ਕਲ ਚੈੱਕ ਹੀ ਕਰ ਹੀ ਲਈਏ ਵੈਸੇ। ਆਹਾ ਕੀ ਨਾਂ ਸੀ ਤਾਂ ਜੀ, ਬਦਾਮ ਵਧੀਆ ਜੇ ਪਏ ਨੇ। ਸਰਵਿਸ ਹੋ ਗਈ ਜੀ ਸਟਾਰਟ, ਗਰਮ ਹੋਣ ਵਾਸਤੇ ਪਈਆਂ ਕਰਾਂ ਜੀ, ਮਾਈਕ੍ਰੋਵੇਵ ਚ ਗਰਮ ਨਹੀਂ ਕਰੀਦਾ, ਜ਼ਿੰਦਗੀ ਹੋ ਗਈ ਇੱਥੇ ਗਰਮ ਕਰਦੇ ਕਰਦੇ, ਕੁਝ ਵੀ ਨਹੀਂ ਹੋ ਜਾਣੀ, ਸਿਰਫ 2 ਮਿੰਟਾਂ ਵਾਸਤੇ ਗਰਮ ਹੋਏ ਮੈਂ ਗਰਮ ਕਰਕੇ ਕਰਨਾ। ਲਓ ਜੀ ਰੋਟੀ ਸਾਲਣ ਆ ਹੀ ਗਿਆ ਜੀ, ਸਾਲਣ ਓਏ ਥੋੜਾ ਜਿਹਾ ਪਲੇਟ, ਉਹ ਪਲੇਟ ਬੜੀ ਹੈ ਜੀ, ਕਿਤਨਾ ਕੁ ਸੁਬਾਹ ਅਸੀਂ ਪਰਾਂਠੇ ਨਾਲ ਨਾਸ਼ਤਾ ਕੀਤਾ ਸੀ, ਅੱਬੂ ਕਹਿੰਦੇ ਚਲੋ ਜੀ ਵੋਕ ਕਰਨੀ ਹੈ ਉੱਥੇ ਲੈ ਚਲੋ ਜਿੱਥੇ ਪਹਿਲੇ ਗਏ ਸੀ, ਮੈਂ ਚਲੋ ਠੀਕ ਹੈ ਜੀ ਪਰਾਂਠਾ ਤਾਂ ਹੀ ਹਜ਼ਮ ਹੋਏਗਾ। ਹਾਂਜੀ ਹਜ਼ਮ ਹੋਣਾ ਹੀ, ਕੋਈ ਇਤਨੇ ਜਲਦੀ ਕੋਈ ਮਸਲਾ ਬਣਦਾ? ਹਾਂਜੀ ਪਰਾਂਠੇ ਨਹੀਂ ਹਜ਼ਮ ਹੁੰਦੇ, ਦੇਸੀ ਪਰਾਂਠੇ ਕਿੱਥੇ ਹਜ਼ਮ ਹੁੰਦੇ। ਮਾਸ਼ਾਅੱਲਾ ਇੱਥੇ ਧੁੱਪ ਵੀ ਬੜੀ ਸੋਹਣੀ ਸੀ ਚੜੀ, ਬੜਾ ਸੋਹਣਾ ਜਿਹਾ ਮੌਸਮ ਹੈ, ਬੱਦਲ ਵੀ ਆ ਗਏ ਨੇ।
ਕੋਈ ਗੱਲ ਨਹੀਂ ਹਾਂਜੀ ਦਰਖਤ ਬੜੇ ਦਰਖਤ ਬੜੇ ਲੋਰ ਤਾਂ ਕੁਝ ਨਹੀਂ ਹੁੰਦਾ ਭੇਜ ਭੁਜ ਜਾਾਂਗੇ ਅੱਜ ਤਾਂ ਮਾਸ਼ਾਅੱਲਾ ਇਹਨਾਂ ਵੋਟਾਂ ਛੋਟਾਂ ਵੀ ਕੱਢੀਆਂ ਨੇ ਆਵਾਮ ਨੂੰ ਛੁੱਟੀਆਂ ਹੋ ਗਈਆਂ ਨੇ ਹੁਣ ਕਹਿੰਦੇ ਜੀ ਆਓ ਤੇ ਪੈਸੇ ਲਓ ਉਹ ਸਾਹਮਣੇ ਵੋਟਾਂ ਚੱਲ ਰਹੀਆਂ ਨੇ ਚਲੋ ਚੱਲਦੇ ਹਾਂ ਕੋਲ ਨਜ਼ਾਰੇ ਹੀ ਲੈਂਦੇ ਅਸੀਂ ਬਹਿੰਦੇ ਨਹੀਂ ਅੱਬੂ ਹੋਰ ਕਹਿੰਦੇ ਮੈਨੂੰ ਡਰ ਲੱਗਦਾ ਵੋਟ ਤੇ ਬਹਿਣਾ ਕੋਈ ਨਹੀਂ ਚਲੋ ਅਸੀਂ ਬਾਹਰੋਂ ਖਲੋ ਕੇ ਨਜ਼ਾਰੇ ਲੈ ਲੈ ਉਹ ਜੀ ਅੱਬੂ ਜੀ ਕਹਿੰਦੇ ਜੀ ਬਹਿਣਾ ਮੈਂ ਤੁਸੀਂ ਬਹਿ ਜਾਓ ਆਰਾਮ ਨਾਲ ਹੈ ਕੁਰਸੀਆਂ ਲਾਈਆਂ ਨੇ ਇੱਥੇ ਨਾ ਲਵਲੀ ਵੈਦਰ ਬਿਲਕੁਲ ਜੀ ਵੈਦਰ ਬੜਾ ਨਾਈਸ ਹੈ ਐ ਵੇਖ ਲਓ ਜੀ ਇੱਧਰ ਸਾਡੀ ਟਿਕਟੋਕ ਆਵਾਮ ਨਾਲ ਗੱਲਾਂ ਕਰ ਰਹੇ ਮਾਸ਼ਾਅੱਲਾ ਜੀ ਐਵਰੀਸਟ ਵਾਲੇ ਭਾਈ ਆਏ ਨੇ ਇਰਫਾਨ ਭਾਈ ਆਏ ਨੇ ਬਹੁਤ ਸਾਰੇ ਆਏ ਨੇ ਐ ਦੇਖੋ ਜੀ ਡੱਕ ਵੀ ਇੰਜੋਏ ਕਰ ਰਹੀਆਂ ਨੇ ਨਾਲ ਹਾਂਜੀ ਕਹਿੰਦੀ ਮੇਰੇ ਨੇੜੇ ਤਰੇੜੇ ਨਾ ਆਈ ਕਿਧਰੇ ਕੰਮ ਖਰਾਬ ਹੀ ਨਾ ਹੋ ਜਾਏ ਉੱਧਰ ਲੋਕ ਵੋਟਾਂ ਵੋਟਿੰਗ ਹੋ ਰਹੀ ਹੈ ਸਾਰੀ ਐ ਦੇਖੋ ਨਿੱਕੇ ਵੀ ਇੱਧਰ ਵੋਟਾਂ ਕਰ ਰਹੇ ਨੇ ਇੱਧਰ ਵੋਟਾਂ ਸਾਰੀਆਂ ਨਾ ਲੈਦਾ ਲੈਦਾ ਲਾ ਕੇ ਰੱਖੀਆਂ ਉੱਥੇ ਚਲੋ ਜੀ ਮੈਂ ਲੱਗੀ ਜੇ ਜਿਸ ਕਿਸੇ ਬਹਿਣਾ ਨਾ ਵੋਟਾਂ ਦੀ ਕੀਮਤ ਸਾਰੀ ਸਾਹਮਣੇ ਬੋਰਡ ਤੇ ਲਾਈ ਇਹਨਾਂ ਜਗ੍ਹਾ ਸ਼ਗਾ ਬਣਾਈ ਇੰਨਾ ਆਇਆ ਵੇਖੋ ਨਾ ਜੀ ਹਾਏ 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 ਜੇ ਤੁਹਾਡਾ ਦੇਸੀ ਭਰਾ ਟੁਰ ਗਿਆ ਇੱਥੇ ਕਿੰਨਾ ਵਧੀਆ ਜਿਹਾ ਪਾਣੀ ਦਾ ਸਿਸਟਮ ਲੱਗਾ ਜੀ ਨਹਿਰ ਵਗ ਰਹੀ ਹੈ ਉਸ ਸਾਈਡ ਤੋਂ ਉੱਧਰ ਜਾ ਰਹੀ ਹੈ ਮੈਂ ਵੀ ਨਹਿਰ ਦੇ ਕੋਲ ਹੀ ਆ ਗਿਆ ਬਹਿਣ ਵਾਸਤੇ ਪਾਣੀ ਬੜਾ ਠੱਡਾ ਨਹੀਂ ਤਾਂ ਮੈਂ ਵੱਢ ਹੀ ਜਾਣਾ ਸੀ ਵਿੱਚ ਮੈਂ ਰਹਿਣ ਹੀ ਦਿੰਦੇ ਹਾਂ ਉੱਤੋਂ ਬਾਰਿਸ਼ ਵਾਲਾ ਮੌਸਮ ਵੀ ਹੋ ਗਿਆ ਧੁੱਪ ਛੁੱਪ ਵੀ ਪਾਉਣੀ ਹੋਈ ਨਾ ਸਿਰ ਸੋਚੀ ਜਾਵਾਂ ਅਤੇ ਚੀਜ਼ ਬੜੀ ਵਧੀਆ ਜੀ ਬਣੀ ਹੈ ਵੈਸੇ ਸੋਹਣਾ ਜਿਹਾ ਬ੍ਰਿਜ ਬਣਾਇਆ ਉਹਨਾਂ ਨਾਲ ਬ੍ਰਿਜ ਤੋਂ ਗੁਜ਼ਰਦੇ ਹੋਏ ਅੱਗੇ ਟੁਰ ਜਾਓ ਜੀ ਇਹ ਪਾਣੀ ਦੀ ਨਹਿਰਾਂ ਇੱਧਰ ਜਾ ਰਹੀਆਂ ਨੇ ਇੱਧਰੋਂ ਆ ਜਾਓ ਬਾਜੀ ਚਲੋ ਜੀ ਚਲੋ ਉਹ ਰਾਊਂਡ ਜਾਣਾ ਜੀ ਰਾਊਂਡ ਹੀ ਰਾਊਂਡ ਸਿੱਧੇ ਚਲੋ ਜੀ ਟ੍ਰੇਨ ਅਜੇ ਨਹੀਂ ਆਉਣੀ ਟ੍ਰੇਨ ਟਰੈਕ ਬਣਿਆ ਬੱਚਿਆਂ ਵਾਸਤੇ ਉੱਧਰੋਂ ਆਏ ਸੀ ਅਸੀਂ ਨਾ ਇੱਧਰੋਂ ਨਹੀਂ ਸੀ ਆਏ ਇਸ ਦਫ਼ਾ ਅਸੀਂ ਨਵੇਂ ਰੂਟ ਤੋਂ ਆਏ ਹਾਂ ਮੌਸਮ ਵੀ ਬੜਾ ਖਰਾਬ ਜਿਹਾ ਹੁਣ ਧੁੱਪ ਨਿਕਲ ਆਈ ਹੈ ਮੈਂ ਆਪੂ ਜੀ ਚਲੋ ਤੁਹਾਨੂੰ ਜੰਗਲਾਂ 'ਚ ਫਿਰਦੇ ਫਿਰਾਂਦੇ ਲੈ ਕੇ ਚੱਲਦੇ ਹਾਂ ਇਸ ਦਫ਼ਾ ਜੰਗਲ ਹੀ ਹੈ ਨਾ ਜੀ ਇਹ ਦੇਖੋ ਬੂਟੀਆਂ ਦੇ ਵਿੱਚੋਂ ਆਉਂਦੇ ਹੋਏ ਅਸੀਂ ਨਿਕਲ ਜਾਣਾ ਇੱਥੋਂ ਇੱਧਰ ਕੋਈ ਨਾ ਸੱਪ ਸੁੱਪ ਕੋਈ ਨਹੀਂ ਹੈ ਮੇਰਾ ਖਿਆਲ ਹੈ ਬਚਤ ਹੀ ਹੋ ਜਾਏਗੀ ਆਜੋ ਜੀ ਨਿਕਲ ਆਓ ਆਰਾਮ ਦੇ ਨਾਲ ਬਾਈਆਂ 'ਚੋਂ ਬੂਟੀਆਂ ਛੁੱਟੀਆਂ ਬਚਾ ਕੇ ਬੂਟੀਆਂ ਦਾ ਇਹ ਖਤਰਨਾਕ ਹੈ ਉਹ ਖਾਰੇ ਛਾਲੀ ਨਾ ਸ਼ੁਰੂ ਹੋ ਜਾਏ ਇਹ ਵੀ ਗੱਲ ਹੈ ਪਰ ਬਚਾ ਕੇ ਹੀ ਆਓ ਕਿਹੜਾ ਹੱਥ ਲਾਣਾ ਬਹਰਾਲ ਇਤਿਹਾਸ ਜ਼ਰੂਰੀ ਹੈ ਜੀ ਕੋਈ ਪਤਾ ਨਹੀਂ ਬੂਟੀ ਕੋਈ ਹੋਰ ਵੀ ਹੋ ਸਕਦੀ ਹੋ ਵੇਖੀ ਜੇ ਛੋਟੀ ਜਿਹੀ ਟ੍ਰੇਨ ਹੈ ਮਾਸ਼ਾ ਵੱਡੇ ਵੀ ਬੈਠੇ ਨੇ ਨਾਲ ਤੇ ਬੱਚੇ ਵੀ ਬੈਠੇ ਨੇ ਆਹੋ ਵੇਖ ਲਓ ਜਾ ਰਹੀ ਜੰਗਲ 'ਚ ਟ੍ਰੇਨ ਗੱਡੀ ਸੋਹਣੀ ਲੱਗ ਰਹੀ ਕਹਿੰਦਾ ਜੀ ਵੀ ਅਸੈਪਟ ਕਾਰਡ ਐਂਡ ਕੈਸ਼ ਟ੍ਰੇਨ ਤੇ ਟੁਰ ਗਈ ਹੈ ਤੇ ਇਹ ਉਹਨਾਂ ਦਾ ਜੀ ਠਿਕਾਣਾ ਜਿੱਥੇ ਟ੍ਰੇਨ ਆ ਕੇ ਰੁਕੇਗੀ ਜਿੱਥੋਂ ਜਾ ਰਹੀ ਹੈ ਆਪਣੇ ਠਿਕਾਣੇ ਤੇ ਨਾ ਨਵੇਂ ਪੈਸੇਂਜਰ ਚੱਕੇਗੀ ਅਸੀਂ ਬਹਿ ਹੀ ਗਏ ਮੈਂ ਚਲੋ ਅਸੀਂ ਸਾਹ ਲੈ ਲੈਂਦੇ ਹਾਂ ਇੱਥੇ ਬਤਕਾਂ ਬੁਤਕਾਂ ਵੇਖ ਲੈਂਦੇ ਹਾਂ ਇੱਧਰ ਇੱਧਰ ਬਤਕਾਂ ਵਾਸਤੇ ਅਲੱਗਾ ਵੋਟਾਂ ਵਾਸਤੇ ਉਸ ਸਾਈਡ ਤੇ ਅਲੱਗਾ ਸਿਸਟਮ ਲੱਗਾ ਮਾਸ਼ਾ ਦਾ ਧੁੱਪ ਨਿਕਲੀ ਆਈ ਹੈ ਮਾੜੀ ਮੋਟੀ ਹਾਂ ਜੀ ਅੱਗੇ ਝਾੜਾ ਗਏ ਸੀ ਹੁਣ ਧੁੱਪ ਵਾਪਸ ਅਬੂ ਜੀ ਬੋ ਕਰਨੀ ਹੋਰ ਕੇ ਬਸ ਅੱਜ ਮਾਸ਼ਾਅੱਲਾ ਬਹੁਤੀ ਹੋ ਗਈ ਅਬੂ ਜੀ ਕਹਿੰਦੇ ਅੱਜ ਬਹੁਤੀ ਹੋ ਗਈ ਹੈ ਬੋਕ ਅੱਜ ਅਸੀਂ ਜ਼ਿਆਦਾ ਕੀਤੀ ਹੈ ਅੱਜ ਪਹਾੜੀਆਂ ਚੜ੍ਹ ਕੇ ਆਏ ਹਾਂ ਪਹਿਲੀ ਦਫ਼ਾ ਜੀ ਤਾਂ ਬਾਹਰੋਂ ਬਾਹਰ ਫਿਰਦੇ ਫਿਰਦੇ ਗਏ ਸੀ ਅਤੇ ਅੱਜ ਅਸੀਂ ਕਾਫੀ ਲੰਮਾ ਸਫ਼ਰ ਕੀਤਾ ਮਾਸ਼ਾਅੱਲਾ ਜੀ ਫਿਰ ਕੇ ਅਸੀਂ ਥੱਕ ਗਏ ਹਾਂ ਜੀ ਕਾਫੀ ਵੋਕ ਸ਼ੋਕ ਅਸਾਂ ਕੀਤੀ ਹੈ ਬਹੁਤ ਜ਼ਿਆਦਾ ਹੋ ਗਈ ਵੋਕ ਡਬਲ ਟ੍ਰਿਪਲ ਹੋ ਗਈ ਹੈ ਟ੍ਰਿਪਲ ਹੋ ਗਈ ਹੁਣ ਤਾਂ ਪਰਾਂਠਾ ਹਜ਼ਮ ਹੋ ਗਿਆ ਹੀ ਹੋਣਾ ਤਜ਼ਾਬੀਅਤ ਵਧੀ ਤਜ਼ਾਬੀਅਤ ਅੱਬੂ ਜੀ ਕਹਿੰਦੇ ਵੱਧ ਗਈ ਵੋਕ ਨਾਲ ਤਜ਼ਾਬੀਅਤ ਵੀ ਵੱਧ ਜਾਂਦੀ ਹੈ ਪਰਾਂਠਾ ਹਜ਼ਮ ਹੋਏਗਾ ਨਾ ਤਾਂ ਉਹਦੀ ਜਲਨ ਜਿਹੜੀ ਉਹ ਵਧਣੀ ਹੈ ਚਲੋ ਜੀ ਇੱਥੋਂ ਠੱਡੀ ਕਰਦੇ ਹਾਂ ਦੀ ਚੱਲ ਅਸੀਂ ਹੁਣ ਨਿਕਲਦੇ ਹਾਂ ਘਰ ਨੂੰ ਚੱਲੇ ਹਾਂ ਅਤੇ ਹੁਣ ਆਸਤਾ ਆਸਤਾ ਸਾਰੇ ਲੋਕ ਆ ਰਹੇ ਨੇ ਇੱਧਰ ਸੈਰ ਸੂਰ ਕਰਨ ਅਤੇ ਜਿਹੜਾ ਛੋਟਾ ਮੋਟਾ ਹੁੰਦਾ ਅਸੀਂ ਕਰ ਦਿੰਦੇ ਹਾਂ ਤੁਹਾਡੇ ਨਾਲ ਸ਼ੇਅਰ ਰੋਜ਼ਮਰਾ ਦੀ ਰੂਟੀਨ ਹੈ ਜੀ ਉਹ ਕੁਝ ਹੀ ਹੁੰਦੀ ਹੈ ਜੀ ਵਲੋਗਿੰਗ ਹੋਰ ਕਿਹੜੀ ਚੀਜ਼ ਹੈ ਜਿਹੜਾ ਕੋਈ ਬੁਲਾਉਂਦਾ ਬਾਹਰ ਚਲੇ ਜਾਈਦਾ ਤਾਂ ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਠੀਕ ਹੈ ਜੀ ਅਸੀਂ ਤਜ਼ਾਬੀਅਤ ਨੂੰ ਠੱਡਾ ਕਰਦੇ ਹਾਂ
ते इंशाल्लाह फिर मिलांगे एक नवे व्लॉग दे नाल। सानू दे इजाजत, अल्लाह हाफिज़।